ہمارا پرچم یہ پیارا پرچم یہ پرچموں میں عظیم پرچم عطائے رب کریم پرچم جوان قومی پرچم کو فضاؤں میں لہرا کر ملک دشمن عناصر کو یہ پیغام دے رہے ہیں کہ موج بڑھے یا آندھی آئے دیا جلائے رکھنا ہے گھر کی خاطر سو دکھ جیلے گھر تو آخر اپنا ہے کیونکہ اس پرچم کے سائے تلے ہم ایک ہیں ہم ایک ہیں سانجھی اپنی خوشیاں اور غم ایک ہیں نیچے بغداد نیچے کورس میں تربیت مکمل کرنے والے جوانوں کی پاسنگ آؤٹ پریڈ کی تقریب منعقد کی جا رہی ہے. آج جہاں پاس آؤٹ ہونے والے جوانوں کے چہرے خوشی سے سرشار ہیں وہیں پریڈ ایوانوں میں موجود ان کے عزیز و اقارب کے دمکتے چہرے بھی مسرت کی ترجمانی کر رہے ہیں. فضاؤں میں نشہ سا چھا رہا ہے, ہر ایک منظر مہکتا جا رہا ہے, ہر ایک دھڑکن سے نغمے پھوٹتے ہیں. نہ جانے آج یہ کون آ رہا ہے, ماہ تابہ سے جا کے کہہ دو کہ اپنی کرنیں سنبھال رکھے. میں اپنے آج کی اس پروکار تقریب کے مہمان خصوصی عزت باب کیپٹل ریٹائرڈ جناب محمد حسین جوانوں میں انعامات تقسیم کرنے کے لیے اب سے کچھ دیر بعد تشریف لانے والے ہیں. خدا کرے میری عرض پاک پر اترے وہ فصل گل جسے اندیشہ زوال نہ ہو, یہاں جو پھول کھلے کھلا رہے صدی
ਕਿਸ ਵੇਲੇ ਬਹਿ ਜਾਂਦੇ ਫੋਕਸ ਕਰਾ ਯਾਰ ਲੱਗਿਆ ਕਿਹੜੇ ਪਾਸੇ ਘੁਮਾਵਾ ਇੱਧਰ ਯਾਰ ਹੁਣ ਪਿੱਛੇ ਅਦਰੂ ਆਇਆ ਸੜਨ ਲੜਿਆ ਤੂੰ ਸਪੈਸ਼ਲ ਬਣਾ ਰਿਹਾ ਹਾਂ ਪਾਉਂ ਤੋਂ ਲੈ ਕੇ ਉੱਤੇ ਤੱਕ ਸਭ ਤੋਂ ਪਹਿਲੀ ਸੀਡੀ ਦੇਵਣੀ ਮੈਨੂੰ ਚੰਗੀ ਸੀਡੀ ਤੂੰ ਇਸ ਕੋਲ ਗਿਨੇ ਸਾਡੀ ਦੋ ਦਿਨ ਹੁਣ ਤਾਂ ਜ਼ਰੂਰ ਅਸੀਂ ਨਜ਼ਰ ਹੀ ਨਹੀਂ ਆਏ ਬਾਦਸ਼ਾਹ
ਅਸੀਂ ਆ ਤੁਹਾਡੇ ਕੋਲ ਆ ਗਏ ਹਾਂ ਮੁਹਤਰਮ ਸਰਦੀਕ ਰਹਿਮਾਨ ਸਾਹਿਬ ਦੀ ਜੀ ਸੇ ਪ੍ਰਣਾਮ ਜੀ ਜੰਜੂ ਸਾਹਿਬ ਹੋਰ ਮੇਰਾ ਤਬੀਅਤ ਹੀ ਨਾ ਪੁਰਾਣਾ ਹੈ ਔਰ ਅਭੀ ਐਕਸਪ੍ਰੈਸ ਕੀ ਪੂਰੀ ਟੀਮ ਯਹਾਂ ਪਰ ਪਹੁੰਚੀ ਹੈ ਜਨਾਬ ਨਦੀਮ ਖਾਨ ਸਾਹਿਬ ਕੀ ਸਰਪ੍ਰਸਤੀ ਮੇਂ ਡੀਐਸਪੀ ਖੁਰਸ਼ੀਦ ਅਹਿਮਦ ਚੀਮਾ ਸਾਹਿਬ ਵੀ ਤਸ਼ਰੀਫ ਲਿਆਏ ਹੈ ਇਹ ਤਾਰਾ ਮਹਿਸੂਸ ਮੈਂ ਕਰ ਰਿਹਾ ਹਾਂ ਮੁਮਤਾਜ਼ ਸਾਹਿਬ ਕੀ ਸਰਪ੍ਰਸਤੀ ਮੇਂ ਆਪ ਦੇਖ ਰਹੇ ਹੈ ਕਿਤਨਾ ਖੂਬਸੂਰਤ ਚਾਰੋਂ ਤਰਫ ਹਰਿਆਲੀ ਚਾਰੋਂ ਤਰਫ ਇੱਕ ਨਈ ਤਬਦੀਲੀ ਉਹ ਸਾਹਮਣੇ ਆਪ ਪਰਚਮ ਦੇਖ ਰਹੇ ਹੈ ਔਰ ਤਕਰੀਬ ਕੇ ਅਗਰਾਜ ਵ ਮਕਾਸਦ ਪਰ ਵੀ ਰੋਸ਼ਨੀ ਡਾਲੀ ਗਈ ਹੈ ਉਹ ਦੇਖਣੀ ਚਾਹੁੰਦੀ ਮੁਮਤਾਜ਼ ਅਹਿਮਦ ਦੇਵ ਸਾਹਿਬ ਕੀ ਜਵਾਨੀ ਕੀ ਤਸਵੀਰ ਕਿਤੇ ਖੂਬਸੂਰਤੀ ਕੇ ਸਾਥ ਯੇ ਜਵਾਨ ਜੋ ਆਪਕੇ ਸਾਹਮਣੇ ਆਜ ਇਸ ਬਾਤ ਕਾ ਹਲਫ ਲੇਂਗੇ ਕਿ ਹਮ ਅਰਜ਼ ਵਤਨ ਕੀ ਬਕਾ ਔਰ ਸਲਾਮਤੀ ਕੇ ਲੀਏ ਕਿਸੀ ਵੀ ਕੁਰਬਾਨੀ ਸੇ ਦਰੇਗ ਨਹੀਂ ਕਰੇਂਗੇ ਜਿਨ੍ਹੋਂਨੇ ਆਪਣੇ ਆਪ ਕੋ ਆਜ ਵਤਨ ਅਜ਼ੀਜ਼ ਕੇ ਦਿਫਾ ਕੇ ਲੀਏ ਵਤਨ ਅਜ਼ੀਜ਼ ਕੀ ਸਲਾਮਤੀ ਕੇ ਲੀਏ ਵਤਨ ਅਜ਼ੀਜ਼ ਕੀ ਅੱਲਾਹ ਤਾਲਾ ਹਮੇਂ ਇਸ ਹਲਫ ਪਰ ਪੂਰਾ ਉਤਰਨੇ ਕੀ ਤੋਫੀਕ ਅਤਾ ਫਰਮਾਏ ਸੁਬਹ ਹੋਤੀ ਹੈ ਅਖਬਾਰ ਯੇ ਬਹੁਤ ਬੜੇ ਅਮਰ ਕੀ ਬਾਤ ਹੈ ਬਹੁਤ ਬੜੇ ਏਜ਼ਾਜ਼ ਕੀ ਬਾਤ ਹੈ ਕਿ ਹਮ ਲੋਕ ਜਹਾਂ ਭੂਚਾਲ ਬੁਨਿਆਦ ਫਸੀਲ ਦਰ ਮੇਂ ਰਹਤੇ ਹੈ ਹਮਾਰਾ ਹੌਸਲਾ ਦੇਖੋ ਹਮ ਐਸੇ ਘਰ ਮੇਂ ਰਹਤੇ ਹੈ ਯੇ ਹਮਾਰਾ ਮੁਲਕ ਹੈ ਹਮਨੇ ਇਸਕੀ ਹਿਫਾਜ਼ਤ ਕਰਨੀ ਹੈ ਮੁਲਕ ਕਾ ਇੱਕ ਇੱਕ ਬੱਚਾ ਹੋ ਉਹ ਫਜ਼ਾਈਆ ਮੇਂ ਹੋ ਬਰੀ ਮੇਂ ਹੋ ਬਹਿਰੀ ਮੇਂ ਹੋ ਵੋ ਜਬ ਵੀ ਬੜੇਗਾ ਇਨਸ਼ਾਅੱਲਾ ਵਤਨ ਅਜ਼ੀਜ਼ ਕੇ ਲੀਏ ਬੜੇਗਾ ਉਹ ਦੇਖੇ ਸਾਹਮਣੇ ਦੋ ਤਸਵੀਰ ਆਜ ਡਾਕਟਰ ਅਲਾਮਾ ਇਕਬਾਲ ਨੇ ਆਪਣਾ ਰੁਖ ਕਾਇਦ ਆਜ਼ਮ ਕੀ ਤਰਫ ਕਰ ਰੱਖਾ ਹੈ ਕਿ ਇਹ ਕਾਇਦ ਜ਼ਰਾ ਗੌਰ ਸੇ ਦੇਖ ਇਨ ਜਵਾਨੋਂ ਕੋ ਕਿ ਤੇਰੇ ਪਾਕਿਸਤਾਨ ਕੀ ਹਿਫਾਜ਼ਤ ਕੇ ਲੀਏ ਯੇ ਸ਼ਾਹੀਨ ਸਿਫਤ ਹੈ ਹਜ਼ਰਾਤ ਤਾਲੀਓ ਪਰ ਕੋਈ ਪਾਬੰਦੀ ਨਹੀਂ ਹੈ ਕਿ ਕਾਇਦ ਆਜ਼ਮ ਕਾ ਰੁਖ ਇਸ ਤਰਫ ਹੈ ਔਰ ਕਾਇਦ ਆਜ਼ਮ ਉਹਨੇ ਦੇਖ ਰਹੇ ਹੈ ਕਿ ਅਲਾਮਾ ਇਕਬਾਲ ਯੇ ਤੇਰੇ ਮੁਲਕ ਕੇ ਸ਼ਾਹੀਨ ਹੈ ਉਹ ਸਾਹਮਣੇ ਆਪ ਕੋ ਹੁੰਦੇ ਜਾਏਗੇ ਹਮਾਰੇ ਇਲੈਕਟ੍ਰੋਨਿਕ ਮੀਡੀਆ ਪ੍ਰਿੰਟ ਮੀਡੀਆ ਕੇ ਪ੍ਰੋਫੈਸਰ ਆਜ ਕੋ ਯੇ ਮੁਸ਼ਕਿਲ ਹੈ ਕਿ ਉਹਨੇ ਇਸ ਬਾਤ ਕੇ ਇਤਰਾਜ਼ ਹੈ ਕਿ ਤਕਰੀਬ 8 ਵਜੇ